ਕਹਿੰਦੇ ਸਾਡਾ ਝੋਨਾ ਮੰਡੀ ਦੇ ਵਿੱਚ ਖਿਲਾਰਿਆ ਪਿਆ, ਮਹਾਰਾਜ ਸਾਹਿਬ ਕੋਈ ਸਾਰ ਨਹੀਂ ਲੈ ਰਿਹਾ ਸਾਡੀ। ਉਹਨਾਂ ਨੇ ਟੈਸਟ ਕੀਤੀ, ਮੋਇਸਚਰ ਕਿੰਨੀ ਹੈ? ਆਸ਼ੀਰਵਾਦ ਦੇਵਾ ਸਾਰੇ ਝੋਨਾ ਖਤਮ ਹੋ ਗਿਆ। ਸਾਰੇ ਡੀਲਰ ਆ, ਜਿੰਨੇ ਡੀਲਰ ਆ ਦੋ ਨੰਬਰ ਦੀਆਂ ਦਵਾਈਆਂ ਸੀ, ਪਹਿਲਾਂ ਚੰਗਾ ਵੇਚਦਾ, ਮੁੜ ਕੇ ਦੋ ਨੰਬਰ ਦੀ ਦਵਾਈ ਸਾਰੀ ਚੱਲੀ ਆ। ਸਰਕਾਰੀ ਦਵਾਈ ਜਿੰਨੀ ਵੀ ਆ, ਹਾਂਜੀ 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 ਕਿਸਾਨ ਨੇ ਨਾ ਮਜ਼ਦੂਰ ਵਜਣਾ ਨਾ ਵਪਾਰੀ ਵਜਣਾ, ਤੁਸੀਂ ਬਚਾ ਸਕਦੇ ਹੋ ਜਾਂ ਬਚਾ ਸਕਦੇ ਹੋ। ਆਹ ਐਸੀ ਵਾਂਗ ਜੀ, ਜਿਹੜੇ ਲੇਬਰ ਵਾਲੇ ਇਹਨਾਂ ਦੀ ਮੁਸ਼ਕਲ ਸੁਣਿਓ ਜੀ। ਬਾਈ ਜੀ ਮੈਂ ਬਾਘਾ ਬਣੇ ਹਲਕੇ ਤੋਂ ਏਸੀ ਵਿੰਗ ਦੇ ਬਲਾਕ ਪ੍ਰਧਾਨ ਹੈ। ਇਹ ਜੀ ਇਹਨਾਂ ਨੇ ਪੱਲੇਦਾਰੀ ਜਿਹੜੇ ਮੁੰਡੇ ਕਰਦੇ ਸੀ, ਹੁਣ ਇਹ ਡਾਲਾ ਬੰਦ ਕਰਾਤਾ ਇਹਨਾਂ ਨੇ। ਅੱਗੇ ਸਾਨੂੰ ਡਾਲਾ ਮਿਲਦਾ ਸੀ ਜੀ 100 ਰੁਪਇਆ ਗੱਡੀ ਦਾ, ਸਾਨੂੰ ਵੱਡੇ ਘੋੜੇ ਦਾ 250 ਰੁਪਇਆ ਮਿਲਦਾ ਸੀ, ਇਹਨਾਂ ਨੇ ਬੰਦ ਕਰਤਾ ਜੀ। ਉਹਨਾਂ ਨੇ ਜੀ ਬੰਦ ਕਰਤਾ, ਹੁਣ ਹੜਤਾਲਾਂ ਮਚਾਈਆਂ ਕੀਤੀਆਂ, ਉਹ ਕਹਿੰਦੇ ਅਸੀਂ ਆਪਦੇ ਬੰਦਿਆਂ ਤੋਂ ਭਰਾ ਲਾਂਗੇ। ਕਿਹਨੇ ਕਿਹਾ ਹੈ? ਇਹ ਕਹਿੰਦੇ ਜੀ ਜੇ ਮਹਿੰਦਰ ਕਹਿੰਦੇ ਜਾਂ ਦੂਜੇ ਇਹਨਾਂ ਨੇ ਜਿਹੜੇ ਸਰਪੰਚ ਰੱਖੇ ਆ ਜਾਂ ਆਂਟੀਆਂ ਦੇ ਚੌਧਰੀ, ਇਹਨਾਂ ਦੇ ਆਪਦੇ ਉਹ ਕਹਿੰਦੇ ਆ ਜੀ। ਮਹਾਰਾਜ ਸਾਹਿਬ ਇੱਕ ਬੇਨਤੀ ਤੁਹਾਨੂੰ ਹੱਕ ਬਣ ਕੇ ਹੋਰ ਆ ਜੀ, ਅੱਜ ਸਾਲ ਹੋ ਗਿਆ ਜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਨੂੰ ਪੰਜਾਬ ਚ, ਨਾ ਤਾਂ ਇੱਕ ਵੀ ਦੋਸ਼ੀ ਫੜੇ, ਨਾ ਕਿਸੇ ਦੀ ਸ਼ਨਾਖਤ ਕੀਤੀ ਆ। ਤੁਹਾਨੂੰ ਪਤਾ ਕਿਉਂ? ਕਿਉਂਕਿ ਕਰਾਈ ਇਹਨਾਂ ਨੇ। ਹਾਂਜੀ ਮਹਾਰਾਜ ਜੀ, ਤੇ ਆਪਾਂ ਦੁਆਰਾ ਸਿਨਾਚ ਲੈਂਦੇ ਆ ਜੀ। ਔਰ ਬਹਿਬਲ ਕਰਾਮੀ ਇਹਨਾਂ ਦਾ ਗੀਤਾ ਜਿਹੜੀ ਫਾੜੀ ਹੈ ਲੁਧਿਆਣੇ ਚ, ਇਹਨਾਂ ਦਾ ਹੈਲੋ ਕੁਰਾਨ ਸ਼ਰੀਫ ਤੋਂ ਫਾੜੀ ਹੈ, ਉਹਨਾਂ ਨੇ ਮਲੇਰਕੋਟ ਇਹਨਾਂ ਦਾ ਸਭ ਹੋ ਕੇ ਕਰਾ ਲਿਆ। ਮਹਾਰਾਜ ਜੀ ਇੱਕ ਬੇਨਤੀ ਹੋਰ ਆ ਜੀ, ਜਿਹੜੀ ਫਸਲ ਆ ਸਾਡੀ ਉਹ ਕਾਲੀ ਦਵਾਈ ਕਾਲੇ ਤੇਲੇ ਨੇ ਖਾਧੀ ਆ, ਜਿਹੜੀ ਨੌਜਵਾਨ ਆ ਸਾਡੀ ਉਹ ਚਿੱਟੀ ਦਵਾਈ ਨੇ ਖਾਲੀ ਜੀ। ਮਹਾਰਾਜ ਤੁਸੀਂ ਪੰਜਾਬ ਨੂੰ ਬਚਾ ਸਕਦੇ ਆ, ਵਰਨਾ ਇਹ ਉੱਜੜ ਹੀ ਪਿਆ। ਇਹੀ ਕਰਾਂਗੇ, ਇਹ ਚਿੱਟੇ ਵਾਲਿਆਂ ਨੂੰ ਵੀ ਕਰਾਂਗੇ ਔਰ ਇਹ ਕਾਲੇ ਵਾਲਿਆਂ ਨੂੰ ਵੀ ਕਰਾਂਗੇ।